ਇੰਡੋ ਤਿਬਤਨ ਬਾਰਡਰ ਪੁਲਿਸ ਦੇ ਵਿੱਚ ਨੌਕਰੀ ਕਰਦਾ ਤਰਸੇਮ ਸਿੰਘ ਸ਼ਹੀਦ ਹੋ ਗਿਆ। ਤਾਂ ਦੱਸ ਦਈਏ ਕਿ ਅਸਾਮ ਦੇ ਗੁਹਾਟੀ ਦੇ ਵਿੱਚ ਡਿਊਟੀ ਦੌਰਾਨ ਕੁਝ ਦਿਨ ਇਹ ਬਿਮਾਰ ਰਹਿੰਦਾ ਹੈ, ਜਿਸ ਉਪਰੰਤ ਇਸਦੇ ਸ਼ਹੀਦ ਹੋਣ ਦੀ ਖਬਰ ਮਿਲਦੀ ਹੈ। ਸ਼ਹੀਦ ਤਰਸੇਮ ਸਿੰਘ ਦੀ ਮ੍ਰਿਤਕ ਦੇ ਅੱਜ ਹਲਕਾ ਬਾਬਾ ਬਕਾਲਾ ਸਾਹਿਬ ਦੇ ਪਿੰਡ ਚੀਮਾ ਬਾਠ ਵਿਖੇ ਪੁੱਜੀ, ਜਿੱਥੇ ITBP ਦੇ ਜਵਾਨਾਂ ਵੱਲੋਂ ਸਰਕਾਰੀ ਸਨਮਾਨਾਂ ਦੇ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਮ੍ਰਿਤਕ ਜਵਾਨ ਆਪਣੇ ਪਿੱਛੇ ਪਤਨੀ ਤੋਂ ਇਲਾਵਾ ਦੋ ਲੜਕੇ ਵੀ ਛੱਡ ਗਿਆ। ਅਜੇ ਮਹੀਨਾ ਕੁ ਪਹਿਲਾਂ ਹੀ ਉਹ ਛੁੱਟੀ ਕੱਟ ਕੇ ਡਿਊਟੀ ਤੇ ਪਰਤਿਆ ਸੀ ਤੇ ਇਸੇ ਦੌਰਾਨ ਉੱਥੇ ਜਾ ਕੇ ਉਹ ਬਿਮਾਰ ਹੋ ਜਾਂਦਾ ਹੈ ਤੇ ਬੀਤੀ ਰਾਤ 4 ਫਰਵਰੀ ਨੂੰ ਅਸਾਮ ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਇਹਨਾਂ ਦੀ ਉਮਰ 50 ਸਾਲ ਸੀ ਤੇ 29 ਸਾਲ ਪਹਿਲਾਂ ਇਹ ਫੌਜ ਦੇ ਵਿੱਚ ਭਰਤੀ ਹੋਏ ਸੀ। ਜਵਾਨ ਤਰਸੇਮ ਸਿੰਘ ਦੇ ਅੰਤਿਮ ਸੰਸਕਾਰ ਮੌਕੇ ਸਮੂਹ ਪਿੰਡ ਵਾਸੀਆਂ ਅਤੇ ਉਹਨਾਂ ਦੇ ਰਿਸ਼ਤੇਦਾਰਾਂ ਤੋਂ ਇਲਾਵਾ DSP ਬਾਬਾ ਬਕਾਲਾ, SHO ਬਿਆਸ ਸਤਨਾਮ ਸਿੰਘ ਅਤੇ ITBP ਦੇ ਅਧਿਕਾਰੀਆਂ ਨੇ ਮ੍ਰਿਤਕ ਦੇ ਉੱਪਰ ਫੁੱਲ ਭੇਟ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। ਇਸ ਮੌਕੇ ITBP ਦੀ ਟੁਕੜੀ ਵੱਲੋਂ ਹਵਾਈ ਫਾਇਰ ਕਰਕੇ ਮ੍ਰਿਤਕ ਨੂੰ ਸਲਾਮੀ ਵੀ ਦਿੱਤੀ ਗਈ। ਇਸ ਦੌਰਾਨ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ, ਕਿਉਂਕਿ ਉਹਨਾਂ ਦਾ ਪੁੱਤ ਹੁਣ ਇਸ ਜਹਾਨ ਤੋਂ ਚਲਾ ਗਿਆ ਤੇ ਹੁਣੇ ਜਵਾਨ ਆਪਣੇ ਪਿੱਛੇ ਪਤਨੀ ਤੋਂ ਇਲਾਵਾ ਦੋ ਬੇਟੇ ਵੀ ਛੱਡ ਗਿਆ। ਤਰਸੇਮ ਸਿੰਘ ਜੀ ਮੇਰੇ ਕਜ਼ਨ ਬ੍ਰਦਰ ਸੀ, ਇਹ ITBP ਦੇ ਵਿੱਚ ਜੋਬ ਕਰਦੇ ਸੀ। ਇਹਨਾਂ ਦੀ 59 ITBP ਸੀ, ਜੋ ਗੁਹਾਟੀ ਤੋਂ ਅੱਗੇ ਤੇਜਪੁਰ ਤੋਂ ਅੱਗੇ ਬਾਲੋ ਗਾਉਂ ਦੇ ਵਿੱਚ ਆਪਣੀ ਡਿਊਟੀ ਦੇ ਉੱਤੇ ਤਹਿਨਾਤ ਸੀ ਅਤੇ ਉਸ ਡਿਊਟੀ ਦੇ ਤਹਿਨਾਤ ਡਿਊਟੀ ਦੇ ਦੌਰਾਨ ਜੋ ਕੱਲ੍ਹ ਸਾਡੀ ਇਹਨਾਂ ਦੇ ਅਧਿਕਾਰੀਆਂ ਦੇ ਨਾਲ ਵੀ ਗੱਲ ਹੋਈ ਸੀ, ਡਿਊਟੀ ਦੇ ਦੌਰਾਨ ਇਹਨਾਂ ਦੀ ਉੱਥੇ ਸ਼ਹੀਦ ਹੋ ਗਏ ਨੇ। ਅਸੀਂ ਅੱਜ ਸੁਬਹਾ ਜਿਸ ਟਾਈਮ ਦੇ ਵਿੱਚ ਪਿੰਡ ਦੇ ਵਿੱਚ ਇਸ ਸ਼ਹੀਦੀ ਦੇ ਬਾਰੇ ਖਬਰ ਦੇ ਬਾਰੇ ਪਤਾ ਲੱਗਾ, ਤਾਂ ਪਿੰਡ ਦੇ ਵਿੱਚ ਅਚਾਨਕ ਸੀ ਇੱਕ ਸਹਿਨਾਟਾ ਜਿਹਾ ਆ ਗਿਆ ਔਰ ਜੋ ਪਿੰਡ ਦੇ ਵਿੱਚ ਪੂਰਾ ਹੀ ਆਸ ਪਾਸ ਦੇ ਲੋਕਾਂ ਦੇ ਵਿੱਚ ਸ਼ੋਕ ਦੀ ਲਹਿਰ ਹੈ ਅਤੇ ਪੂਰਾ ਹੀ ਪਿੰਡ ਸ਼ੋਕ ਮਨਾ ਰਿਹਾ ਹੈ। ਉਸ ਅੱਜ ਤਰਸੇਮ ਸਿੰਘ ਦੀ ਜੋ ਡੈੱਡ ਬੋਡੀ ਹੈ ਉਹ ਉਹਨਾਂ ਦੇ ਘਰ ਪਹੁੰਚ ਗਈ ਹੈ ਔਰ ਉਹਨਾਂ ਦਾ ਪੂਰੇ ਹੀ ਸਨਮਾਨ ਦੇ ਨਾਲ, ਗਾਰਡ ਆਫ ਹੋਨਰ ਦੇ ਨਾਲ ਔਰ ਰੀਤਾ ਦੇ ਨਾਲ ਆਤਮ ਵਧਾਈ ਦਿੱਤੀ ਗਈ ਉਹਨਾਂ ਨੂੰ। ਉਸ ਦੇ ਵਿੱਚ ਸਾਰੇ ਇਸ ਪਹੁੰਚੇ ਹੋਏ ਸੀ, ਹੁਣ ਉਹਨਾਂ ਦਾ ਸੰਸਕਾਰ ਹੋ ਗਿਆ ਹੈ। ਸੰਸਕਾਰ ਤੋਂ ਬਾਅਦ ਦੇ ਵਿੱਚ ਹੁਣ ਸਾਰੇ ਜਾਣੇ ਜਿੰਨੇ ਵੀ ਇੱਥੇ ਪਹੁੰਚੇ ਹੋਏ ਨੇ ਉਹ ਉਹਨਾਂ ਦੇ ਪੂਰੇ ਹੀ ਸ਼ੋਕ ਮਨਾ ਰਹੇ ਨੇ। ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਈ? ਅਜੇ ਤੀਕਰ ਕਿਸੇ ਵੀ ਅਧਿਕਾਰੀ ਦੇ ਨਾਲ ਕੋਈ ਅੱਡੀ ਖੱਡੀ ਖੁੱਲ੍ਹ ਕੇ ਗੱਲਬਾਤ ਨਹੀਂ ਹੋਈ, ਕਿਉਂਕਿ ਅਧਿਕਾਰੀ ਵੀ ਆਪਣੀ ਡਿਊਟੀ ਦੇ ਦੌਰਾਨ ਉਹ ਵੀ ਆਪਣੀ ਡਿਊਟੀ ਕਰ ਰਹੇ ਸੀ। ਅਜੇ ਤੀਕਰ ਸਾਡੀ ਕਿਸੇ ਅਧਿਕਾਰੀ ਦੇ ਨਾਲ ਕੋਈ ਗੱਲ ਨਹੀਂ ਹੋਈ ਵੀ ਕੀ ਹੋਇਆ ਕੀ ਨਹੀਂ ਹੋਇਆ। ਅਸੀਂ ਡਿਪਾਰਟਮੈਂਟ ਅੱਗੇ ਇਹੀ ਮੰਗ ਰੱਖਦੇ ਹਾਂ ਕਿ ਹੁਣ ਡਿਊਟੀ ਦੇ ਦੌਰਾਨ ਜੋ ਇਹਨਾਂ ਨੂੰ ਤਮਾਕ ਦੇ ਵਿੱਚ ਸ਼ਹੀਦ ਹੋਏ ਨੇ, ਅਸੀਂ ਇਹੀ ਡਿਊਟੀ ਦੌਰਾਨ ਮਹਿਕਮੇ ਨੂੰ ਔਰ ਪੰਜਾਬ ਗੌਰਮੈਂਟ ਦੇ ਅੱਗੇ ਇਹੀ ਮੰਗ ਕਰਦੇ ਹਾਂ ਕਿ ਜੋ ਕਿ ਜੋ ਵੀ ਤਰਸੇਮ ਸਿੰਘ ਦੇ ਪਰਿਵਾਰ ਨੂੰ ਸਰਕਾਰੀ ਬੈਨੀਫਿਟ ਮਿਲਦੇ ਆ ਉਹ ਪੂਰੇ ਦਿੱਤੇ ਜਾਣ ਔਰ ਉਹਨਾਂ ਦੇ ਪਰਿਵਾਰ ਦੇ ਮਾਲੀ ਔਰ ਸਹਾਇਤਾ ਕੀਤੀ ਜਾਏ। ਮਾਹੌਲ ਜੋ ਆ ਬਹੁਤ ਹੀ ਦੁੱਖ ਭਾਈ, ਜਿਹੜੀ ਆ ਇਹ ਖਬਰ ਮਿਲਣ ਤੋਂ ਬਾਅਦ 'ਚ ਸਾਰਾ ਪਿੰਡ ਉਦਾਸੀ ਵਿੱਚ ਸਮਾ ਗਿਆ ਕਿ ਤਰਸੇਮ ਸਿੰਘ ITBP ਦੇ ਵਿੱਚ ਹੌਲਦਾਰ ਰੈਂਕ 'ਤੇ ਮੌਜੂਦ ਸਨ ਪਰ ਅਚਾਨਕ ਤਬੀਅਤ ਉਹਨਾਂ ਦੀ ਖਰਾਬ ਹੋਣ ਦਾ ਕਰਕੇ ਉਹਨਾਂ ਦੀ ਡੈਥ ਹੋ ਗਈ। ਅੱਜ ਸੁਬਹਾ ਮੋਰਨਿੰਗ 'ਚ ਇਹਨਾਂ ਨੂੰ ਪਿੰਡ ਲਿਆਂਦਾ ਗਿਆ ਅਤੇ ਅੰਤਿਮ ਸੰਸਕਾਰ ਕੀਤਾ ਗਿਆ। ਬਹੁਤ ਹੀ ਮਨ ਭਾਗਾ ਦੁੱਖ ਦੀ ਖਬਰ ਹੈ,
ਪਰਿਵਾਰ ਬਹੁਤ ਸਦਮੇ ਦੇ ਵਿੱਚ ਹੈ ਅਤੇ ਸਾਰੇ ਹੀ ਪਿੰਡ ਬਹੁਤ ਹੀ ਜਿਹੜਾ ਵਾ ਮਤਭਾਗੀ ਖਬਰ ਸੁਣ ਕੇ ਉਦਾਸੀ ਸਾ ਗਏ। ਇਹ ਸਾਰੇ ਬੱਚਿਆਂ ਨੂੰ ਵੇਖ ਕੇ ਇਹ ਚੀਜ਼ ਦੇ ਉੱਤੋਂ ਸੇਧ ਲੈਣੀ ਚਾਹੀਦੀ ਆ ਕਿ ਇਹ ਸਾਡਾ ਬੱਚਾ ਬਹੁਤ ਛੋਟੀ ਉਮਰ ਦੇ ਵਿੱਚ ਹੀ ਨੌਕਰੀ 'ਤੇ ਭਰਤੀ ਹੋਇਆ ਸੀ ਅਤੇ ਇਹਦੇ ਵੱਲ ਦੇਖ ਕੇ ਜੋ ਵੀ ਇਹ ਨਸ਼ਿਆਂ ਦੇ ਚੱਕਰ ਦੇ ਵਿੱਚ ਬੱਚੇ ਜਾ ਰਹੇ ਆ ਉਹ ਬੱਚਿਆਂ ਨੂੰ ਸੇਧ ਲੈਣੀ ਚਾਹੀਦੀ ਆ, ਚੰਗੀਆਂ ਪ੍ਰੈਕਟਿਸ ਕਰਕੇ ਭਰਤੀ ਵੱਲ ਆਪਣਾ ਜਿਹੜਾ ਵਾ ਸੰਯੋਗ ਦੇਣਾ ਚਾਹੀਦਾ ਹੈ।